ਦਰਸ਼ਕੋ ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਹੁਣ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਕਿ ਪ੍ਰਸਿੱਧ ਪਬਲੀਕੇਸ਼ਨ ਦਾ ਕੁਇੰਟ ਵਿੱਚ ਛਪਿਆ ਅਦਿੱਤਿਆ ਮੈਨਨ ਦਾ ਇੱਕ ਲੇਖ ਜਿਸ ਵਿੱਚ ਉਸ ਨੇ ਸਾਬਤ ਕੀਤਾ ਹੈ ਕਿ ਮੋਦੀ ਬੀਜੇਪੀ ਤੇ ਆਰ.ਐਸ.ਐਸ ਸਿੱਖ ਕੌਮ ਨੂੰ ਸਮਝਣ ਵਿੱਚ ਜਿਹੜੀ ਹੈ ਉਹ ਸਫਲ ਰਹੇ ਨੇ। ਸੋ ਉਹ ਸਿੱਖਾਂ ਨੂੰ ਲੋਲੀਪੌਪ ਦੇ ਕੇ ਪਰਚਾਉਣ ਦੀ ਜਿਹੜੀ ਹੈ ਕੋਸ਼ਿਸ਼ ਕਰਦੇ ਨੇ, ਪਰ ਸਿੱਖ ਕੌਮ ਦਾ ਖਾਸਾ ਜ਼ਾਲਮ ਨੂੰ ਵੰਗਾਰਨਾ ਤੇ ਜ਼ੁਲਮ ਦੇ ਖਿਲਾਫ ਲੜਨਾ ਹੈ। ਮੌਜੂਦਾ ਕਿਸਾਨ ਸੰਘਰਸ਼ ਦੀ ਜੜ ਵਿੱਚ ਸਿੱਖ ਕੌਮ ਦਾ ਇਹ ਜਜ਼ਬਾ ਹੀ ਕੰਮ ਕਰ ਰਿਹਾ ਹੈ। ਸੋ ਇਸ ਬਾਰੇ ਆਪਾਂ ਵਿਚਾਰ ਚਰਚਾ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਨਾਲ ਇਸੇ ਤਰ੍ਹਾਂ ਹੀ ਬਣੇ ਰਹਿਣਾ। ਦੇਖਣ ਸੁਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ ਜੀ। ਡਾਕਟਰ ਸਾਹਿਬ ਕੀ ਵਿਚਾਰਾਂ ਨੇ ਇਸ ਮੁੱਦੇ ਬਾਰੇ? ਦੇਖੋ, ਆਮ ਤੌਰ ਤੇ ਇਸ ਸ਼ੁੱਕਰਵਾਰ ਜੁਮੇ ਦੇ ਪ੍ਰੋਗਰਾਮ 'ਚ ਅਸੀਂ ਕੋਈ ਨਾ ਕੋਈ ਹਿਸਟੋਰੀਕਲ ਕੰਟੈਕਸਟ 'ਚ ਗੱਲ ਕਰਦੇ ਹਾਂ। ਅੱਛਾ, ਕੋਈ ਨਾ ਕੋਈ ਇਤਿਹਾਸਕ ਜਿਹੜਾ ਵਾਕਿਆ ਉਸ ਦੇ ਉੱਤੇ। ਲੇਕਿਨ ਕਿਉਂਕਿ ਹੁਣ ਇਸ ਵੇਲੇ ਕਿਸਾਨ ਸੰਘਰਸ਼ ਇੰਨਾ ਪ੍ਰਚੰਡ ਹੈ ਔਰ ਉਸ ਦੇ ਜਿਹੜੇ ਸਾਰੇ ਆਸਪੈਕਟ ਅੱਡ-ਅੱਡ ਐਂਗਲਸ ਤੋਂ ਨਜ਼ਰ ਆਉਂਦੇ ਨੇ, ਅਸੀਂ ਆਪਣਾ ਪਰਸਪੈਕਟਿਵ ਵੀ ਦਿੰਦੇ ਹਾਂ। ਅੱਛਾ, ਦੂਸਰੇ ਕੀ ਲਿਖਦੇ ਨੇ ਇਸ ਬਾਰੇ ਵੀ ਦੱਸਦੇ ਹਾਂ। ਔਰ ਅੱਜ ਇੱਕ ਲਿਖਤ ਜਿਹੜੀ ਦਾ ਕੁਇੰਟ ਦੇ ਵਿੱਚ ਮੇਰੀਆਂ ਨਜ਼ਰਾਂ 'ਚੋਂ ਗੁਜ਼ਰੀ, ਔਰ ਇਹ ਅਦਿੱਤਿਆ ਮੈਨਨ, ਜ਼ਾਹਰ ਹੈ ਮੈਨਨ ਜਾਂ ਤਮਿਲਨਾਡੂ ਦੇ ਨੇ, ਜ਼ਿਆਦਾ ਕੇਰਲਾ ਦੇ ਨੇ, ਸਾਊਥ ਇੰਡੀਅਨ ਹਿੰਦੂ ਹੈ। ਅੱਛਾ, ਲੇਕਿਨ ਮੈਂ ਇਹ ਸਮਝਦਾ ਵੀ ਕਈ ਵਾਰ ਜਿਹੜਾ ਇੱਕ ਕਾਮਨ ਬੰਦਾ ਜਿਹੜਾ ਬੈਲੈਂਸਡ ਹੈ, ਬੇਸ਼ੱਕ ਉਹ ਬਾਇਸ ਨਾ ਵੀ ਹੋਏ, ਜਿਹੜੀ ਗੱਲ ਉਹਨੂੰ ਸਮਝ ਆ ਜਾਂਦੀ ਹੈ, ਜਿਹੜੇ ਲੋਕ ਉਹਨਾਂ ਦੇ ਜਿਹਨਾਂ ਨੂੰ ਅਸੀਂ ਕਹਿੰਦੇ ਹਾਂ ਜੀ 100 ਸਾਲ ਪੁਰਾਣਾ ਆਰ.ਐਸ.ਐਸ, ਇਹਨਾਂ ਦੇ ਏਡੇ ਵੱਡੇ ਵੱਡੇ ਥਿੰਕ ਟੈਂਕ, ਸਾਰੇ ਇਹਦਾ ਉਹ ਐਨਾਲਿਸਿਸ ਕਰਦੇ ਨੇ, ਫਿਰ ਫੈਸਲਾ ਕਰਦੇ ਨੇ। ਇਹਨਾਂ ਨੂੰ ਕਿਉਂ ਸਿੱਖ ਕੌਮ, ਸਿੱਖ ਇਤਿਹਾਸ, ਸਿੱਖ ਮੋਟੀਵੇਸ਼ਨ, ਸਿੱਖਾਂ ਦੀ ਕਲੈਕਟਿਵ ਸਾਈਕੀ, ਸਾਡੀ ਸਾਈਕੋ ਹਿਸਟਰੀ, ਇਹਦੀ ਕਿਉਂ ਸਮਝ ਨਹੀਂ ਆਈ? ਔਰ ਇਹ ਅਦਿੱਤਿਆ ਮੈਨਨ ਦਾ ਬਹੁਤ ਖੂਬਸੂਰਤ ਰਾਈਟ ਅਪ ਹੈ। ਔਰ ਉਹਨਾਂ ਨੇ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਵੀ ਇਹ ਭਾਵੇਂ ਸਿੱਖਾਂ ਨੂੰ ਲੋਲੀਪੌਪ ਫੜਾਉਣ ਦੀ ਕੋਸ਼ਿਸ਼ ਤਾਂ ਕਰਦੇ ਨੇ। ਹੁਣ ਉਹ ਜਿਹੜਾ 40+ ਪੇਜਿਸ ਦਾ ਉਹਨਾਂ ਨੇ ਕੱਢਿਆ, 2 ਕਰੋੜ ਲੋਕਾਂ ਤੱਕ ਉਹ ਸਾਰਾ ਪਹੁੰਚਾਇਆ, ਰੇਲਵੇ ਦੀ ਕਾਰਪੋਰੇਸ਼ਨ ਦਾ ਡੇਟਾਬੇਸ ਯੂਜ਼ ਕਰਕੇ, ਜਿੰਨੇ ਸਿੰਘ ਕੌਰ ਨਾਂ ਸੀ ਜੀ, ਮੋਦੀ, ਉਹਨੇ ਕਰਤਾਰਪੁਰ ਕੋਰੀਡੋਰ ਖੋਲਿਆ, ਉਹਨੇ ਆਹ ਕੀਤਾ, ਲੰਗਰ ਤੋਂ ਜਿਹੜਾ ਉਹ GST ਹਟਾਤਾ, ਔਰ ਫਲਾਣਾ ਉਹਨਾਂ ਨੂੰ NGO ਦਾ ਉਹ ਕਹਿੰਦਾ ਵੀ ਇਹ ਸਿੱਖਾਂ ਨੂੰ ਸਮਝਦੇ ਹੀ ਨਹੀਂ ਹੈ, ਇਹ ਲੋਲੀਪੌਪ ਦਿੰਦੇ ਨੇ। ਸਿੱਖ ਬਹੁਤ ਉਹਨੇ ਇਹ ਸਾਰੇ ਡਿਸਕਸ ਕੀਤਾ। ਉਹਨੇ ਕਿਹਾ ਜੀ ਇੰਦਰਾ ਗਾਂਧੀ ਨੇ ਗਿਆਨੀ ਜ਼ੈਲ ਸਿੰਘ ਨੂੰ ਪ੍ਰੈਜ਼ੀਡੈਂਟ ਬਣਾਇਆ ਸੀ, ਪਰ ਕੀ ਸਿੱਖਾਂ ਦੀ ਹੌਸਟੈਲਿਟੀ ਖਤਮ ਹੋ ਗਈ ਸੀ ਸੈਂਟਰ ਦੇ ਨਾਲ? ਇਸੇ ਤਰ੍ਹਾਂ ਉਹਨਾਂ ਨੇ ਕਿਹਾ ਵਕਤਨ ਬਾ ਵਕਤਨ ਹਰ ਕੋਈ ਕੋਸ਼ਿਸ਼ ਕਰਦਾ ਹੈ। ਹੁਣ ਇਹ ਤਾਂ ਦਾਅਵਾ ਕਰ ਰਹੇ, ਦੇਖੋ ਜੀ ਮੋਦੀ ਨੇ ਨਵੰਬਰ 84 ਦੀ ਨਸਲਕੁਸ਼ੀ ਵਾਲਿਆਂ ਨੂੰ ਸਜ਼ਾਵਾਂ ਦਵਾ ਦਿੱਤੀਆਂ। ਉਹ ਕਹਿੰਦੇ ਵੀ ਸਿੱਖਾਂ ਨੂੰ ਇਹ ਵੀ ਪਤਾ ਵੀ ਇਹ ਕਰਵਾਇਆ ਕਿਨੇ। ਮਤਲਬ ਇਹ ਹੈ ਕਿ ਜਿੱਥੇ ਇੱਕ ਪਾਸੇ ਬਹੁਤ ਵਾਰ ਸਾਨੂੰ ਇਹ ਲੱਗਦਾ ਹੁੰਦਾ ਹੈ ਕਿ ਜੀ ਇਹ ਸਾਡੇ ਆਪਣੇ ਲੋਕ ਕਿਉਂ ਨਹੀਂ ਸਮਝਦੇ ਕਈ ਗੱਲਾਂ ਨੂੰ, ਔਰ ਬੜੀ ਬਾਰੀਕੀ ਨਾਲ ਇਹਨੇ ਸਿੱਖ ਸਾਈਕੇ ਨੂੰ ਐਨਾਲਾਈਜ਼ ਕੀਤਾ। ਔਰ ਮੈਂ ਇਹਦੇ ਕੁਝ ਪਾਰਟ ਜਿਹੜੇ ਨੇ ਉਹ ਜ਼ਰੂਰ ਸਾਂਝੇ ਕਰਾਂਗੇ। ਔਰ ਇਹਦਾ ਜਿਹੜਾ ਅਸੀਂ ਆਪਣਾ ਬਣਾਇਆ ਹੈਡਲਾਈਨ, ਐਕਚੁਅਲੀ ਇਹ ਇਸੇ ਆਰਟੀਕਲ ਦੀ ਹੈਡਲਾਈਨ ਵੀ ਹੈ, ਕੁਐਸਚਨ ਮਾਰਕ ਲਾ ਕੇ, ਵਾਈ ਮੋਦੀ BJP ਐਂਡ RSS ਨੈਵਰ ਅੰਡਰਸਟੂਡ ਸਿੱਖਸ, ਕਦੇ ਵੀ ਨਹੀਂ ਸਮਝ ਸਕੇ, ਐਂਡ ਸਟਿਲ ਡੋਂਟ, ਹੁਣ ਵੀ ਨਹੀਂ ਸਮਝਦੇ। ਫਿਰ ਉਹਨਾਂ ਨੇ ਕਿਹਾ ਕਿ ਵੀ ਇਹ ਬੁਕਲੈਟ ਔਨ PM ਮੋਦੀ ਸਪੈਸ਼ਲ ਰਿਲੇਸ਼ਨਸ਼ਿਪ ਵਿਦ ਸਿੱਖਸ ਵੋਂਟ ਹੈਲਪ ਐਜ਼ ਹੀ ਹੈਜ਼ ਨਾਟ ਡਨ ਵਨ ਥਿੰਗ ਦੈਟ ਵਾਜ਼ ਨੀਡਡ, ਕਿ ਜਿਹੜੀ ਕੰਮ ਕਰਨ ਵਾਲਾ ਸੀ ਉਹਨੇ ਨਹੀਂ ਕੀਤੀ। ਫਿਰ ਉਹਨੇ ਸ਼ੁਰੂ ਹੀ ਉੱਥੋਂ ਕੀਤਾ ਕਿ ਵੀ ਇਹ ਜਿਹੜੀ ਇੰਡੀਅਨ ਰੇਲਵੇ ਕੇਟਰਿੰਗ ਐਂਡ ਟੂਰਿਜ਼ਮ ਕਾਰਪੋਰੇਸ਼ਨ ਹੈ, 2 ਕਰੋੜ ਈਮੇਲਸ ਉਹਨਾਂ ਨੇ ਭੇਜੀਆਂ, 47 ਪੇਜ ਦਾ ਡਾਕੂਮੈਂਟ ਸਿੱਖਾਂ ਨਾਲ ਰਿਲੇਸ਼ਨਸ਼ਿਪ ਦਾ। ਉਹਨਾਂ ਨੇ ਕਿਹਾ ਜੀ 13 ਉਹਦੇ 'ਚ ਇਹ ਮੈਸ਼ਰਸ ਦਿੱਤੇ ਨੇ ਕਿ ਕਿਵੇਂ ਸਿੱਖ ਕਮਿਊਨਿਟੀ ਨੂੰ ਮੋਦੀ ਨੇ ਸਪੋਰਟ ਕੀਤਾ, ਕਰਤਾਰਪੁਰ ਸਾਹਿਬ ਕੋਰੀਡੋਰ, ਟੈਕਸ ਐਗਜ਼ੈਂਪਸ਼ਨ, ਲੰਗਰ, FCRA ਰਜਿਸਟ੍ਰੇਸ਼ਨ, ਹਰਿਮੰਦਰ ਸਾਹਿਬ, ਜਸਟਿਸ ਫॉर 1984, riot victims, I already discussed ਕੀਤਾ। Whether the Modi government actually deserves credit for these measures is besides point. The important part here is that such an outreach is being done at a time when Sikhs are at the forefront of farmers' protest against Modi government's new forms। ਉਹਨੂੰ ਕਿਹਾ ਜੀ ਹੁਣ ਕਿਉਂਕਿ ਸਿੱਖਾਂ ਨੇ ਲੀਡਰਸ਼ਿਪ ਲਈ ਹੋਈ ਹੈ ਇਸ ਸਾਰੀ ਮੂਵਮੈਂਟ ਦੀ, ਹੁਣ ਇਹਨਾਂ ਨੂੰ ਲੱਗਾ ਕਿ ਵੀ ਇਸ ਕਿਸਮ ਦਾ ਕਰੀਏ। ਔਰ ਇਹ ਜਿਹੜਾ ਉਹਨੇ ਕਿਹਾ ਵੀ ਇਹ ਬਹੁਤ ਨਿਊ ਲੋ ਇਨ ਸੈਂਟਰ ਰਿਲੇਸ਼ਨਸ ਵਿਦ ਸਿੱਖਸ, ਵੀ ਇਸ ਵੇਲੇ ਜਿੰਨੇ ਠੇਠਲੇ ਪੱਧਰ ਤੇ ਜਾ ਡਿਗੇ ਨੇ ਸੰਬੰਧ, ਇਹ ਜਿਹੜਾ ਜਿਹੜੀ ਇਸ ਵੇਲੇ ਮੋਦੀ ਦੀ ਔਰ ਇਹਨਾਂ ਦੀ ਪਪੂਲੈਰਿਟੀ ਹੈ ਸਿੱਖਾਂ 'ਚ, ਇਹ 0 ਐਬ ਤੇ ਹੈ। ਔਰ ਉਹਨਾਂ ਨੇ ਕਿਹਾ ਵੀ ਇਹੀ ਨਹੀਂ ਕਿ ਵੀ ਕੱਲਾ ਇੱਕ ਫਾਰਮਰ ਖਿਲਾਫ ਨੇ, ਸਿੱਖ ਅਚੀਵਰਸ ਫਰਮ ਸੈਵਰਲ ਫੀਲਡਸ, ਫਰਮ ਸਾਹਿਤ ਅਕਾਡਮੀ ਅਵਾਰਡ ਵਿਨਿੰਗ literary figures to Arjuna award winning sports persons, decorated soldiers,
and prominent scientists have returned awards given to them by the government कि भी हर शोबे सिखां ने कहा भी चुको है अपना the Akal Takht highest temporal authority for Sikhs has condemned the Modi government's farm laws, slammed RSS for being divisive and even called for a ban on it earlier this year कि 2020 ची ਅਕਾਲ ਤਖਤ ਨੇ ਕਹਿ ਦਿੱਤੇ ਪਾਬੰਦੀ ਲਾਓ RSS ਤੇ ਇਹ ਡਿਵਾਈਸਿਵ ਹੈ Punjabi singers are composing songs targeting Modi governments, actors have actively joined protests, social media stars are posting videos ridiculing Modi and common Sikhs are also expressing their disaffection ਹੁਣ ਤਾਂ ਹੋਰ ਕੋਈ ਫੀਲਡ ਤਾਂ ਰਹਿ ਨਹੀਂ ਗਿਆ ਈਵਨ ਸੋਲਜਰਸ ਜਿਹੜੇ ਨੇ ਉਹ ਆਪਣੇ ਵਾਪਸ ਕਰ ਰਹੇ ਨੇ ਸਪੋਰਟਸਮੈਨ ਕਲਾਕਾਰ ਆਰਟਿਸਟ ਐਵਰੀ ਵਾਕ ਆਫ ਲਾਈਫ ਚੋਂ ਜਿਹੜੀ ਹੈ ਉਹ ਇਹਨਾਂ ਦੇ ਖਿਲਾਫ ਆਵਾਜ਼ ਹੈ ਫਿਰ ਉਹਨਾਂ ਨੇ ਕਿਹਾ ਕਿ ਵੀ ਇਟਸ ਨਾਟ ਜਸਟ ਫਾਰਮਰਸ ਪ੍ਰੋਟੈਸਟ ਬਟ ਆਲਸੋ ਦਾ ਕਨਸਟੈਂਟ ਪ੍ਰੋਪੇਗੈਂਡਾ ਕਾਲਿੰਗ ਪ੍ਰੋਟੈਸਟਰਸ ਐਂਟੀ ਨੈਸ਼ਨਲ that has hurt Sikhs ਕਿ ਵੀ ਐਂਡ ਖਾਲਿਸਤਾਨੀਜ਼ that has hurt Sikhs ਵੀ ਤੁਸੀਂ ਅਸਲੀ ਮੁੱਦੇ ਦੀ ਗੱਲ ਕਰਨ ਤੇ ਬਜਾਏ ਤੁਸੀਂ ਉਹੀ ਪੁਰਾਣਾ ਰਾਗ ਆਤੰਕਵਾਦੀ ਅਲਗਾਵਵਾਦੀ ਔਰ ਦੇਸ਼ ਵਿਰੋਧੀ ਔਰ ਫਲਾਣਾ ਬਿਲਕੁਲ then in political realm the one figure who has acted as an important bridge between center and Sikhs since the 1990s 5-time chief minister of Punjab Prakash Singh Badal he has returned his India's second highest civilian honor Padam Vibhushana given to him by the Modi government ਉਹਨਾਂ ਨੇ ਕਿਹਾ ਵੀ ਇਹ 23 ਸਾਲ ਦਾ ਬੀਜੇਪੀ ਨਾਲ ਅਲਾਈਅੰਸ ਵੀ ਅਕਾਲੀ ਦਲ ਦਾ ਖਤਮ ਹੋਇਆ ਔਰ ਸੁਖਬੀਰ ਬਾਦਲ ਨੇ ਉਹਨੂੰ ਹੁਣ ਰੀਅਲ ਟੁਕੜੇ ਗੈਂਗ ਕਿਹਾ ਕਿ ਬਈ ਇਹ ਡਿਵੀਜ਼ਨ ਪੈਦਾ ਕਰ ਰਿਹਾ ਔਰ ਬਾਦਲ ਨੇ ਜਿਹੜਾ ਉਹਨਾਂ ਦਾ ਸਾਥੀ ਸੀ ਉਹਨੇ ਛੱਡਿਆ ਫਿਰ ਉਹਨੇ ਹੁਣ ਸਵਾਲ ਪੁੱਛਿਆ ਵਾਈ ਆਰ ਸਿੱਖਸ ਅਪਸੈਟ ਵਿਦ ਮੋਦੀ ਗਵਰਨਮੈਂਟ ਨਾਓ ਦਾ ਫਾਰਮਰਸ ਪ੍ਰੋਟੈਸਟ ਇਜ਼ ਨਾਟ ਅ ਸਿੱਖ ਪ੍ਰੋਟੈਸਟ thousands of farmers from Haryana, Uttar Pradesh, Rajasthan, Uttarakhand are also protesting around Delhi and farmers across several other states are also backing the movement. But it is clear that for Sikhs, the entire protest has come to mean much more. ਇਹ ਹੈ ਵੀ ਕੱਲਾ ਕਿਸਾਨਾਂ ਦੇ ਨਹੀਂ ਸਿੱਖਾਂ ਲਈ ਇਸ ਦਾ ਬਹੁਤ ਮਤਲਬ ਹੈ ਉਹਨੇ ਫਿਰ ਇੱਕ ਗੱਲ ਬੜੀ ਹਿਸਟੋਰੀਕਲ ਕੰਟੈਕਸਟ ਕਹੀ throughout history Sikhs have consistently resisted autocratic rulers and Modi stands where Aurangzeb stood 4 centuries ago and Indira Gandhi 4 decades ago ਕਿ ਹੁਣ ਮੋਦੀ ਦਾ ਸਟੇਟਸ ਸਿੱਖਾਂ ਦੇ ਦਿਮਾਗਾਂ 'ਚ ਉਹੀ ਹੈ 4 ਸਦੀਆਂ ਪਹਿਲਾਂ ਔਰੰਗਜ਼ੇਬ ਦੇ ਲਈ ਸੀ ਜਿਹਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਔਰ ਇੱਕ ਪੂਰੀ ਜੰਗ ਹੋਈ ਬਿਲਕੁਲ ਔਰ ਜੋ ਇੰਦਰਾ ਗਾਂਧੀ ਨੇ 80ਵਿਆਂ 'ਚ ਕੀਤਾ ਜਿਵੇਂ ਸਿੱਖਾਂ ਨੇ ਉਹਨੂੰ ਲਿਆ ਸੀ ਕਿਉਂਕਿ ਸਿੱਖ ਜਿਹੜੇ ਨੇ ਉਹਨੇ ਕਿਹਾ ਕਿ ਵੀ ਇਹ ਸਿੱਖਾਂ ਨੇ ਆਪਣੀ ਸਾਰੀ ਹਿਸਟਰੀ 'ਚ ਆਟੋਕਰੈਟ ਇਹ ਜਿਹੜੇ ਡਿਕਟੇਟਰਾਨਾ ਜ਼ਾਲਮਾਨਾ ਧੱਕੇ ਨਾਲ ਕੋਈ ਗੱਲ ਫੋਰਸ ਕਰਨ ਵਾਲੇ ਨੇ ਉਹਨਾਂ ਦੇ ਖਿਲਾਫ ਸਿੱਖ ਖਲੋਤੇ ਨੇ as Punjabi protesters invoke rebels from Punjab's history from Baghel Singh who captured Delhi in 1783 to freedom fighters like Kartar Singh Sarabha, Shahid Bhagat Singh, Shahid Udham Singh the BJP government is being compared to the Mughals and British ਉਹਨਾਂ ਨੇ ਕਿਹਾ ਜੀ ਹੁਣ ਜਿਹੜਾ ਨੈਰੇਟਿਵ ਹੀ ਹੈ ਸਿੱਖਾਂ ਦਾ ਉਹ 1783 ਤੋਂ ਸ਼ੁਰੂ ਕਰਦੇ ਜਦੋਂ ਬਘੇਲ ਸਿੰਘ ਨੇ ਦਿੱਲੀ ਫਤਿਹ ਕੀਤੀ ਔਰ ਫਿਰ 20ਵੀਂ ਸਦੀ 'ਚ ਉਦਮ ਸਿੰਘ ਜਿਹਨੇ ਮਾਈਕਲ ਐਡਵਾਇਰ ਨੂੰ ਮਾਰਿਆ ਸ਼ਹੀਦ ਭਗਤ ਸਿੰਘ ਹੱਸਦਾ ਫਾਂਸੀ ਦੇ ਰਸਤੇ ਤੇ ਚੜਿਆ ਕਰਤਾਰ ਸਿੰਘ ਸਰਾਭਾ ਗਦਰ ਮੂਵਮੈਂਟ ਦੀ ਰੂਹੇ ਰਵਾਂ ਉਹਨਾਂ ਨੇ ਕਿਹਾ ਵੀ ਹੁਣ ਜਿਹੜਾ ਸਿੱਖ ਇੱਕਦਮ ਮੁਗਲਾਂ ਔਰ ਬ੍ਰਿਟਿਸ਼ ਰਾਜ ਨੂੰ ਅਪਰੂਟ ਕਰਨ ਦੀ ਜਿਹੜੀ ਉਹਨਾਂ ਦੀ ਸਪਿਰਿਟ ਹੈ ਉਸ ਦੇ ਥੱਲੇ ਉਹ ਕੰਮ ਕਰ ਰਹੇ ਨੇ ਔਰ ਉਹਨਾਂ ਨੇ ਕਿਹਾ ਵੀ ਸਿੱਖਸ ਆਰ ਰਾਈਜ਼ਿੰਗ and the Modi government is being seen as the main antagonist ਕਿ ਇਸ ਵੇਲੇ ਸਿੱਖ ਖਲੋ ਰਹੇ ਨੇ ਔਰ ਇਹ ਸਭ ਤੋਂ ਵੱਡਾ ਉਹਨਾਂ ਨੂੰ ਦੁਸ਼ਮਣ ਨਜ਼ਰ ਆ ਰਿਹਾ ਔਰ ਵੈਸੇ ਉਹਨੇ ਕਿਹਾ ਵੀ ਸਿੱਖਸ ਨੈਵਰ ਵਾਰਮਡ ਅਪ ਟੂ ਮੋਦੀ ਵੈਸੇ ਸਿੱਖਾਂ ਨੇ ਕਦੇ ਵੀ ਇਹਨੂੰ ਜਿਹੜਾ ਮੋਦੀ ਨੂੰ ਪਸੰਦ ਨਹੀਂ ਸੀ ਕੀਤਾ ਉਹਨਾਂ ਨੇ ਕਿਹਾ ਵੀ 2019 ਦੀਆਂ ਲੋਕ ਸਭਾ ਚੋਣਾਂ ਦੇ ਵੇਲੇ CSDS ਪ੍ਰੀ ਪੋਲ ਸਰਵੇ ਹੋਇਆ ਸੀ and dislike for Modi was highest among Sikhs more than even Muslims ਹੁਣ 2019 ਦੀਆਂ ਚੋਣਾਂ ਤੋਂ ਪਹਿਲਾਂ ਭਾਰਤ 'ਚੋਂ ਸਰਵੇ ਕਰ ਰਹੇ ਨੇ ਅਜੇ ਮੁਸਲਮਾਨ ਫਿਰ ਵੀ ਜ਼ਿਆਦਾ ਗਿਣਤੀ ਹੈ ਜਿਹੜੀ ਮੋਦੀ ਨੂੰ ਪਸੰਦ ਉਹਨੇ ਕਿਹਾ ਜੀ ਸਿੱਖਾਂ ਨੇ ਉਦੋਂ ਵੀ ਉਹਨੂੰ ਰਿਜੈਕਟ ਕੀਤਾ ਅਕੋਰਡਿੰਗ ਟੂ ਸਰਵੇ 68% Sikhs said that Modi shouldn't get another chance to be PM ਕਿ 68% ਸਿੱਖ ਚੋਣਾਂ ਤੋਂ ਪਹਿਲਾਂ 2019 ਦੀਆਂ ਵੀ ਨਹੀਂ ਇਹ ਬਣਨ ਦੇ ਕਾਬਲ ਨਹੀਂ ਹੈ ਔਰ ਉਹਨਾਂ ਨੇ ਕਿਹਾ ਕਿ ਇਹ ਜਿੱਥੇ ਸਿੱਖ 68% ਸੀ ਉਹਨੂੰ ਰਿਜੈਕਟ ਕਰਨ ਵਾਲੇ 31% were Hindus ਜਿਹੜੇ and 56% among Muslims and 62% among Christians
ਕਿ ਵੀ ਇਹਨਾਂ ਸਾਰਿਆਂ ਤੋਂ ਵੀ ਜ਼ਿਆਦਾ ਅੱਗੇ ਵੱਧ ਕੇ ਸਿੱਖ ਉਹਨੂੰ ਡਿਸਲਾਈਕ ਕਰਦੇ ਸੀ। ਫਿਰ ਉਹਨੇ ਕਿਹਾ ਕਿ ਵੀ ਪੰਜਾਬ ਵਾਸ ਦਾ ਵਨ ਸਟੇਟ where BJP's national security pitch after Pulwama attack and Balakot strike worked the least. Modi details on the survey can be, more details on the survey can be found here. ਉਹਨੇ ਕਿਹਾ ਜੀ ਆ ਪੁਲਵਾਮਾ ਤੇ ਬਾਲਾਕੋਟ ਦੇ ਆੜ ਚ ਬਾਕੀ ਸਾਰੇ ਭਾਰਤ ਨੂੰ ਇਹਨਾਂ ਉੱਲੂ ਬਣਾ ਲਿਆ, ਲੇਕਿਨ ਸਿੱਖ ਪੰਜਾਬ ਜਿਹੜਾ ਹੈ ਉਹਨੇ ਉਹਦਾ ਇਹ ਸੌਦਾ ਨਹੀਂ ਖਰੀਦਿਆ। Even during the COVID-19 pandemic, the dissatisfaction with the Modi government's performance was the highest among Sikhs compared to other communities according to C voter survey। ਕਿ COVID-19 ਦੇ ਦੌਰਾਨ ਵੀ ਸਿੱਖ ਜਿਹੜੇ ਨੇ ਸਭ ਤੋਂ ਜ਼ਿਆਦਾ ਇਹਦੇ ਵਿਰੋਧ ਸੀ। ਫਿਰ ਉਹਨਾਂ ਹੁਣ ਇਹਨਾਂ ਦੀ ਪ੍ਰੋਬਲਮ ਵੀ ਜੀ ਉਹਨਾਂ ਕਹੇ ਲੈਕ ਆਫ ਅੰਡਰਸਟੈਂਡਿੰਗ ਔਨ ਸਿੱਖਸ। ਦਾ ਪ੍ਰੋਬਲਮ ਲਾਈਜ਼ ਇਨ ਦਾ ਫੈਕਟ that Modi, Amit Shah and even the RSS never quite understood Sikhs। ਕਿ ਇਹਨਾਂ ਦੀ ਪ੍ਰੋਬਲਮ ਇਹ ਹੈ ਕਿ ਸਾਰਾ RSS ਇਹਨਾਂ ਨੂੰ ਕਦੇ ਵੀ ਸਿੱਖਾਂ ਦੀ ਸਮਝ ਨਹੀਂ ਆਈ। ਉਹਨਾਂ ਨੇ ਕਿਹਾ ਨੋ ਟੇਕਰਸ ਫॉर ਟੋਕਨ ਮੇਸ਼ਰਸ, ਇਹ ਲੋਲੀਪੌਪ ਤੁਸੀਂ ਫੜਾਉਂਦੇ ਹੋ, ਸਿੱਖ ਇੰਨੇ ਬੇਵਕੂਫ ਨਹੀਂ ਹੈ ਕਿ ਵੀ ਉਹ ਤੁਹਾਡੇ ਲੋਲੀਪੌਪ। ਉਹਨਾਂ ਨੇ ਕਿਹਾ ਟੋਕਨ ਮੇਸ਼ਰਸ seldom work for Sikhs, ਇਹ ਕੰਮ ਨਹੀਂ ਕਰਦੇ। Having a Sikh president in 1980s didn't help center paper over the deep resentment in the community, especially when the government's policies remained hostile। ਕਿ ਵੀ ਜੇ ਗਿਆਨੀ ਜ਼ੈਲ ਸਿੰਘ ਬਣਾ ਵੀ ਦਿੱਤਾ ਪ੍ਰੈਜ਼ੀਡੈਂਟ, ਇੰਦਰਾ ਗਾਂਧੀ ਦੀਆਂ ਨੀਤੀਆਂ ਸਿੱਖ ਵਿਰੋਧੀ ਸੀ, ਸਿੱਖਾਂ ਨੇ ਉਹ ਬਾਏ ਨਹੀਂ ਸੀ ਕਰਨਾ। ਫਿਰ ਉਹਨਾਂ ਨੇ ਕਿਹਾ ਕਿ ਵੀ ਹੁਣ ਜਿਹੜੀਆਂ ਸਕਸੈਸਿਵ ਅਸੈਂਬਲੀ ਇਲੈਕਸ਼ਨਾਂ ਪੰਜਾਬ 'ਚ ਹੋਈਆਂ ਜਦੋਂ ਕਾਂਗਰਸ ਨੇ ਲੂਜ਼ ਕੀਤਾ 2007 'ਚ ਵੀ ਔਰ 2012 'ਚ ਵੀ, ਉਦੋਂ ਵੀ ਕਾਂਗਰਸ ਨੇ ਮਨਮੋਹਨ ਸਿੰਘ ਨੂੰ ਪ੍ਰਾਈਮ ਮਿਨਿਸਟਰ ਬਣਾਇਆ ਹੋਇਆ ਸੀ ਕਿ ਜੀ ਦੇਖੋ ਸਿੱਖ ਬਣਾ। ਉਹਨਾਂ ਨੇ ਕਿਹਾ ਜੀ ਇਹ ਨਹੀਂ ਵਿਕਿਆ ਔਰ ਇਹ ਕਾਂਗਰਸ ਹਾਰੀ ਦੋਨੋਂ ਵਾਰੀ। The relations between New Delhi and Sikhs is much worse now than it was under the UPA. So the token measure done by Modi government and its PR exercises won't help improve its standing। ਕਿ ਵੀ ਇਸ ਵੇਲੇ ਜਿੰਨੇ ਮਾੜੇ ਰਿਸ਼ਤੇ ਨੇ ਸਿੱਖਾਂ ਦੇ ਦਿੱਲੀ ਦੇ ਨਾਲ ਉਹ ਇੰਨੇ ਪਹਿਲਾਂ ਕਦੇ ਨਹੀਂ ਹੋਏ। ਉਹਨਾਂ ਨੇ ਕਿਹਾ ਇਹ ਡਰਾਮੇਬਾਜ਼ੀ ਨਹੀਂ ਚੱਲੇਗੀ। ਫਿਰ ਉਹਨੇ ਦੂਜਾ ਹੈਡਿੰਗ ਇਹਨੇ ਜਿਹੜਾ ਦਿੱਤਾ ਮੈਨਨ ਨੇ, ਟਰਾਮਾ ਆਫ 1984 ਐਂਡ ਇੰਪੋਰਟੈਂਸ ਆਫ ਫੈਡਰਲਿਜ਼ਮ। ਕਿ ਜਿਹੜਾ 84 ਦਾ ਦੁਖਾਂਤ ਹੈ ਇਹਨੂੰ ਸਿੱਖ ਕਦੇ ਨਹੀਂ ਭੁੱਲਦੇ। ਔਰ ਉਹਨਾਂ ਨੇ ਕਿਹਾ ਕਿ ਫੈਡਰਲਿਜ਼ਮ ਇਜ਼ ਵੈਰੀ ਇੰਪੋਰਟੈਂਟ ਫॉर ਪੰਜਾਬ, particularly for Sikhs। It was the main principle behind Anandpur Sahib resolution of 1973 as well। ਕਿ 1973 'ਚ ਵੀ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਫੈਡਰਲਿਜ਼ਮ ਦੀ ਗੱਲ ਕਰਦਾ ਸੀ। ਹੁਣ ਵੀ this also explains why Punjab witnessed the most intense protests against abrogation of Article 370 in Jammu and Kashmir। ਉਹਨਾਂ ਨੇ ਕਿਹਾ ਵੀ ਸਿੱਖਾਂ ਨੇ ਬਿਲਕੁਲ ਇਹਨੂੰ ਲਾਈਕ ਨਹੀਂ ਕੀਤਾ ਕਿ ਵੀ ਜੀ ਤੁਸੀਂ ਆਰਟੀਕਲ 370 ਹਟਾਇਆ, ਤੁਸੀਂ ਫੈਡਰਲਿਜ਼ਮ ਖਤਮ ਕਰ ਰਹੇ ਹੋ। ਇਸ ਲਈ ਜੇ ਭਾਰਤ 'ਚ ਆਰਟੀਕਲ 370 ਖਤਮ ਕਰਨ ਦੇ ਖਿਲਾਫ ਕਿਤੇ ਵਿਰੋਧਤਾ ਹੋਈ ਤੇ ਉਹ ਪੰਜਾਬ 'ਚ ਹੋਈ। ਫਿਰ ਉਹਨਾਂ ਨੇ ਕਿਹਾ ਜੀ RSS ਵਰਲਡ ਵਿਊ। ਹੁਣ RSS ਇਹ ਹੈ ਕਿ ਵੀ ਇਹ ਇਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਕਿ RSS ਜਿਹੜਾ ਦੇ ਗਿਵ ਡਿਸਟੋਰਟਡ ਵਿਊ ਆਫ ਸਿੱਖਸ। ਦਾ RSS ਵਰਲਡ ਵਾਈਡ ਜਿਹੜਾ ਇਹਨਾਂ ਦਾ ਕਨਸੈਪਟ ਹੈ ਜੀ ਸਿੱਖ ਤਾਂ ਕਿੱਸਾਧਾਰੀ ਹਿੰਦੂ ਨੇ ਔਰ ਇਹ ਪੰਥ ਹੈ ਵਿਦਨ ਹਿੰਦੂਇਜ਼ਮ, ਔਰ ਇਹ ਜਿਹੜਾ ਅਸੀਂ ਇਹਨਾਂ ਨੂੰ ਇਹ ਰੱਖਿਆ ਦੇ ਲਈ ਬਣੇ ਨੇ ਹਿੰਦੂਆਂ ਦੇ। ਉਹਨਾਂ ਨੇ ਕਿਹਾ ਵੀ ਇਹ ਸਿੱਖਾਂ ਨੇ ਪਹਿਲਾਂ ਵੀ ਰਿਜੈਕਟ ਕਰ ਦਿੱਤਾ ਸੀ। ਇਸ ਲਈ 2004 'ਚ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਕੀਤਾ ਗਿਆ ਸੀ ਕਿ RSS ਦੀ ਜਿਹੜੀ ਸਿੱਖਾਂ 'ਚ ਇਹਨਾਂ ਨੇ ਸ਼ਾਖਾ ਬਣਾਈ ਹੈ ਰਾਸ਼ਟਰੀ ਸਿੱਖ ਸੰਗਤ, ਉਹਦਾ ਨਾਮ ਵੀ RSS ਰੱਖਿਆ। ਇਹ ਐਂਟਾਈ ਪੰਥ ਹੈ ਔਰ ਇਹਦੇ ਨਾਲ ਬਿਲਕੁਲ ਜਿਹੜਾ ਉਹ ਕੋਈ ਕੰਪਰੋਮਾਈਜ਼ ਨਾ ਕੀਤਾ ਜਾਏ। ਔਰ ਉਹਨਾਂ ਨੇ ਇਹ ਕਿਹਾ ਕਿ ਵੀ ਇਹ ਸਿੱਖੀਜ਼ਮ ਨੂੰ ਹਿੰਦੂਤਵਾ ਦਾ ਹਿੱਸਾ ਬਣਾਉਣਾ ਚਾਹੁੰਦੇ ਨੇ ਔਰ ਸਿੱਖਾਂ ਦੇ ਲਈ ਆਪਣੀ ਵੱਖਰੀ ਹੋਂਦ ਉਹ ਤਾਂ 18ਵੀਂ ਸਦੀ ਤੋਂ ਹੀ ਬਿਲਕੁਲ ਕਲੀਅਰ ਨੇ ਕਿ ਸਾਡੀ ਲੜਾਈ। ਔਰ ਕਹਿੰਦੇ ਵੀ ਉਹ ਹਿੰਦੂਤਵਾ ਵਾਲੇ ਸਿੱਖਾਂ ਨੂੰ ਇਸਲਾਮ ਦੇ ਖਿਲਾਫ ਵਰਤਣਾ ਚਾਹੁੰਦੇ ਨੇ। ਪਰ ਸਿੱਖਾਂ ਨੂੰ ਇਹ ਬੜਾ ਕਲੀਅਰ ਹੈ ਕਿ ਸਾਡੀ ਲੜਾਈ 18ਵੀਂ ਸਦੀ 'ਚ ਵੀ ਜ਼ੁਲਮ ਦੇ ਖਿਲਾਫ ਸੀ, ਇਸਲਾਮ ਦੇ ਖਿਲਾਫ ਨਹੀਂ। ਔਰ ਇਹ ਵੀ RSS ਨੂੰ ਜਿਹੜਾ ਉਹ ਸਵਾਲੋਂ ਨਹੀਂ ਹੁੰਦਾ। ਔਰ ਇਹ ਉਹਨਾਂ ਨੇ ਕਿਹਾ ਕਿ ਵੀ however Sikh bodies, Akal Takht, SGPC, Sikh historians, religious scholars as well as many common Sikhs have consistently resisted RSS this narrative by asserting that conflict with Mughals was not a conflict against Islam but against tyranny। ਕਿ ਮੁਗਲ ਬਾਦਸ਼ਾਹ ਸੀ, ਉਹਨਾਂ ਦੇ ਜ਼ੁਲਮਾਂ ਦੇ ਖਿਲਾਫ ਸਿੱਖ ਖਲੋਤੇ, ਇਹ ਇਸਲਾਮ ਦੇ ਖਿਲਾਫ ਨਹੀਂ ਸੀ, ਜ਼ੁਲਮ ਦੇ ਖਿਲਾਫ ਸੀ। So in the context of independent India, Sikhs are more likely to equate Mughals with Indira Gandhi, Rajiv Gandhi and Narendra Modi rather than with the Indian Muslims।
ਹੁਣ ਉਹ ਚਾਹੁੰਦੇ ਨੇ ਕਿ ਸਿੱਖ ਮੁਸਲਮਾਨਾਂ ਦੇ ਖਿਲਾਫ ਭੁਗਤਣ, ਪਾਕਿਸਤਾਨ ਦੇ ਵੀ ਭਾਰਤੀ ਮੁਸਲਮਾਨਾਂ ਦੇ। ਉਹ ਕਹਿੰਦੇ ਵੀ ਉਹਨਾਂ ਨੂੰ ਉਹ ਸਿੱਖ ਸਮਝਦੇ ਨੇ ਵੀ ਇਹ ਭਰਾ ਨੇ ਸਾਡੇ, ਜਾਂ ਇਹ ਇੱਕ ਬਰਾਬਰ ਦੇ ਸ਼ਹਿਰੀ ਨੇ। ਉਹਨਾਂ ਦੇ ਲਈ ਜੇ ਹੁਣ ਕੋਈ ਮੁਗਲ ਹੈ ਜਾਂ ਕੋਈ ਬ੍ਰਿਟਿਸ਼ ਹੈ ਤੇ ਉਹ ਜਿਹੜਾ ਪਹਿਲਾਂ ਇੰਦਰਾ ਗਾਂਧੀ ਸੀ, ਫਿਰ ਰਾਜੀਵ ਗਾਂਧੀ, ਔਰ ਹੁਣ ਨਰਿੰਦਰ ਮੋਦੀ ਹੈ। ਔਰ ਅਖੀਰ 'ਚ ਉਹਨੇ ਕਿਹਾ ਦਾ ਓਨਲੀ ਥਿੰਗ ਦੈਟ ਵਾਜ਼ ਨੀਡਡ, ਵੀ ਚਾਹੀਦਾ ਕੀ ਸੀ, ਮੋਸਟ ਸਿੱਖਸ ਡੋਂਟ ਲਾਈਕ ਬੁਲੀਜ਼। ਇਹ ਬੜੀ ਸੋਹਣੀ ਗੱਲ ਕਹੀ ਹੈ। ਸਾਊਥ 'ਚ ਬੈਠਾ ਕੇਰਲਾ 'ਚ ਮੈਨਨ, ਉਹਨੇ ਕਿਹਾ ਵੀ ਇਹ ਸਿੱਖਾਂ ਨੂੰ ਤੁਸੀਂ ਇਹ ਜਿਹੜੇ ਬੁਲੀ ਕਿਸਮ ਦੇ ਨੇ ਇਹਨਾਂ ਨੂੰ ਤਾਂ ਨੱਥ ਪਾਣੀ ਆਉਂਦੀ ਹੈ। ਔਰ ਕਿਸੇ ਨੇ ਇੱਕ ਕਿਹਾ ਲਾਈਟਲੀ, ਉਹਨੇ ਕਿਹਾ ਜੀ ਜੱਟ ਦਾ ਤਾਂ ਬੌਲਦ ਵਿਗੜਿਆ ਕਾਬੂ ਨਹੀਂ ਆਂਦਾ, ਹੁਣ ਤਾਂ ਜੱਟ ਵਿਗੜ ਗਏ। ਮਤਲਬ ਕਿਸਾਨੀ ਨਾਲ ਹੀ ਤੁਹਾਡਾ ਬੇਸ ਜੁੜਿਆ ਹੋਇਆ, ਉੱਥੋਂ ਤੁਹਾਡੀ ਤਾਕਤ ਨਿਕਲਦੀ ਹੈ। ਔਰ ਇਹ ਟੈ ਨਾ ਮੰਨਣ ਕਿਸੇ ਦੀ। ਜਿਹੜੀ ਪ੍ਰੋਫੈਸਰ ਪੂਰਨ ਸਿੰਘ ਨੇ ਜਦੋਂ ਪੰਜਾਬੀ ਦੇ ਕਰੈਕਟਰ ਨੂੰ ਬਿਆਨ ਕੀਤਾ ਤੇ ਉਹਨਾਂ ਨੇ ਕਿਹਾ ਕਿ ਵੀ ਇਹ ਬੇਪਰਵਾਹ ਪੰਜਾਬ ਦੇ ਮੌਤ ਨੂੰ ਮਖੌਲਾਂ ਕਰਨ, ਮਰਨ ਥੀ ਨਹੀਂ ਡਰਦੇ, ਪਿਆਰ ਨਾਲ ਇਹ ਕਰਨ ਗੁਲਾਮੀ। ਉਹ ਮੱਝਾਂ ਚਾਰਦਾ ਰਿਹਾ ਰਾਂਝਾ, ਪਿਆਰ ਨਾਲ ਇਹ ਕਰਨ ਗੁਲਾਮੀ, ਜਾਨ ਕੋ ਆਪਣੀ ਵਾਰ ਦਿੰਦੇ, ਪਰ ਟੈ ਨਾ ਮੰਨਣ ਕਿਸੇ ਦੀ, ਖਲੋ ਜਾਣ ਡਾਂਗਾ ਮੋਢੇ ਤੇ ਉਲਾਰ ਕੇ। So ਕਹਿੰਦਾ most Sikhs don't like bullies. Whenever the Modi government or Hindutva vigilantes have picked on another vulnerable minority, Sikhs have been at the forefront of standing by those at the receiving end. ਮੁਸਲਮਾਨਾਂ ਦਾ ਹਵਾਲਾ ਦੇ ਰਿਹਾ ਕਿ ਗਊ ਮਾਤਾ ਦੇ ਭਗਤ ਜਾਂ ਕਸ਼ਮੀਰ ਦੇ ਹਵਾਲੇ ਨਾਲ ਪਹਿਲਾਂ ਉਹਨਾਂ ਨੇ ਕਿਹਾ ਸਿੱਖ ਸਭ ਤੋਂ ਅੱਗੇ ਆਏ ਉਹਨਾਂ ਨੂੰ ਡਿਫੈਂਡ ਕਰਨ ਦੇ ਲਈ, ਕਿਉਂਕਿ ਸਿੱਖਾਂ ਨੂੰ ਨਹੀਂ ਪਸੰਦ ਆਇਆ ਕਿ ਵੀ ਤੁਸੀਂ ਐਵੇਂ ਬੁਲੀ ਕਰੋ ਕਿਸੇ ਕਮਜ਼ੋਰ ਨੂੰ। This was evident from how Sikhs came forward to protect Kashmiris after they were facing attacks following the Pulwama blast. ਕਿ ਪੁਲਵਾਮਾ ਹਮਲੇ ਤੋਂ ਬਾਅਦ ਕਸ਼ਮੀਰੀਆਂ ਦੇ ਸਿੱਖ ਨਿਕਲ ਕੇ ਅੱਗੇ ਆਏ ਉਹਨਾਂ ਦੀ ਨੂੰ ਡਿਫੈਂਡ। Even in the anti-CA protests, Sikh groups and farmers groups from Punjab expressed solidarity with Muslims despite the law benefiting Sikh refugees from Pakistan and Afghanistan. ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਜਿਹੜਾ ਸੀਏ ਲਾਅ ਹੈ ਉਹਦੇ ਜਿਹੜੇ ਸਿੱਖ ਰਿਫਿਊਜੀ ਪਨਾਹਗੀਰ ਬਣ ਕੇ ਜਾਂ ਅਸਾਈਲਮ ਲਈ ਆਣਗੇ ਪਾਕਿਸਤਾਨ ਔਰ ਅਫਗਾਨਿਸਤਾਨ ਤੋਂ, ਉਹ ਇਨਕਲੂਡਡ ਨੇ ਹਿੰਦੂਆਂ ਦੇ ਨਾਲ। ਉਹਨਾਂ ਨੇ ਕਿਹਾ ਇਹਦੇ ਬਾਵਜੂਦ, ਔਰ ਇਹੀ ਮੋਦੀ ਔਰ ਉਹਨਾਂ ਨੂੰ ਸਮਝ ਨਹੀਂ ਸੀ ਆ ਰਹੀ ਕਿ ਸਿੱਖ ਕਿਉਂ ਪ੍ਰੋਟੈਸਟ ਕਰ ਰਹੇ ਨੇ, ਇਹਨਾਂ ਨੂੰ ਤਾਂ ਅਸੀਂ ਫਾਇਦਾ ਦਿੱਤਾ ਹੈ ਕਿ ਵੀ ਇੰਨੇ ਹਜ਼ਾਰ ਅਫਗਾਨ ਸਿੱਖ ਬੈਠੇ ਨੇ ਦਿੱਲੀ 'ਚ, ਕੋਈ 20,000 ਫਿਗਰ ਗਿਣਾ ਰਿਹਾ, ਉਹਨਾਂ ਨੂੰ ਸਾਰੇ ਸਿਟੀਜ਼ਨ ਹੋਣਗੇ। ਪਰ ਇਹ ਮੈਨਨ ਨੇ ਬਿਲਕੁਲ ਕਿਹਾ, ਉਹਨਾਂ ਨੇ ਕਿਹਾ ਜੀ ਸਿੱਖ ਇਹ ਬੁਲੀ ਨਹੀਂ ਪਸੰਦ ਕਰ, ਭਾਵੇਂ ਫਾਇਦਾ ਸਿੱਖਾਂ ਨੂੰ ਹੋਣਾ ਸੀ ਸੀਏ ਚੋਂ ਵੀ, ਪਰ ਉਹ ਖਲੋਤੇ ਕਿ ਵੀ ਉਹਨਾਂ ਨੇ expressed solidarity with Muslims despite the law benefiting Sikh refugees. Then when Muslims were being attacked in hate crimes during COVID-19 pandemic, Akal Takht Jathedar Gyani Harpreet Singh urged Sikhs to stand by those who were being wrongly targeted. ਜਦੋਂ ਇਹਨਾਂ ਨੇ ਉਹਨੂੰ ਕੋਰੋਨਾ ਜਿਹਾਦ ਕਿਹਾ ਔਰ ਤਬਲੀਗੀ ਜਮਾਤ ਨਾਲ ਜੋੜ ਕੇ ਕੁਝ ਪਿੰਡਾਂ 'ਚ, ਈਵਨ ਪੰਜਾਬ ਦੇ ਜਿਹੜੇ ਹਿਮਾਚਲ ਨਾਲ ਬਾਰਡਰ ਕਰਦੇ ਨੇ, ਇਹ ਜੀ ਗੁਜਰਾਂ ਤੋਂ ਮੁਸਲਮਾਨ ਦੁੱਧ ਨਾ ਲਾਓ, ਔਰ ਉਹਨਾਂ ਨੇ ਸ਼ਰਾਰਤ ਕੀਤੀ, ਸਿੱਖ ਬਾਹਰ ਆਏ, ਉਹਨੂੰ ਕਿਹਾ ਲਿਆਓ ਸਾਰਾ ਦੁੱਧ ਅਸੀਂ ਪਿੰਡਾਂ 'ਚ ਆਪ ਡਿਸਟਰੀਬਿਊਟ ਕਰਾਂਗੇ, ਔਰ ਉਹਨਾਂ ਨੂੰ ਵੀ ਉਹਨਾਂ ਨੇ ਵਾਰਨ ਕੀਤਾ। ਸੋ ਮੈਂ ਐਪਰੀਸ਼ੀਏਟ ਕਰਦਾ ਮਿਸਟਰ ਮੈਨਨ ਨੂੰ ਕਿ ਵੀ ਉਹਨੇ ਘੱਟੋ ਘੱਟ ਇਹਨਾਂ ਸਾਰਿਆਂ ਦਾ ਹਿਸਟੋਰੀਕਲ ਕੰਟੈਕਸਟ ਬਣਾਇਆ। ਫਿਰ ਉਹਨੇ ਕਿਹਾ ਇਫ ਸਿੱਖਸ ਕੁਡ ਟੇਕ ਏ ਸਟੈਂਡ ਫॉर ਅਨਦਰ ਮਾਈਨੋਰਿਟੀ in a matter that didn't even directly affect them, ਕਿ ਜੇ ਸਿੱਖ ਕਿਸੇ ਹੋਰ ਅਕਲੀਅਤ ਲਈ ਸਟੈਂਡ ਲੈ ਸਕਦੇ ਨੇ ਜਿਹੜੀ ਗੱਲ ਈਵਨ ਉਹਨਾਂ ਨੂੰ ਪ੍ਰਭਾਵਿਤ ਨਹੀਂ ਸੀ ਕਰਦੀ, it would be foolish to expect them to get bullied on an issue that directly affects the livelihood of farmers. ਕਿ ਜਿਹੜੇ ਦੂਸਰਿਆਂ ਦੇ ਲਈ ਛਾਤੀ ਤਾਣ ਕੇ ਖਲੋ ਗਏ ਕਿ ਵੀ ਤੁਸੀਂ ਧੱਕਾ ਨਹੀਂ ਕਰ ਸਕਦੇ, ਔਰ ਤੁਸੀਂ ਉਹਨਾਂ ਦੀ ਲਾਈਵਲੀਹੁੱਡ ਖੋਣ ਦੇ ਲਈ ਕੋਈ ਕਰੋ ਤੇ ਤੁਸੀਂ ਐਕਸਪੈਕਟ ਕਰੋ ਕਿ ਹੁਣ ਤੁਸੀਂ ਚਿਕਨੀਆਂ ਚੋਪੜੀਆਂ ਗੱਲਾਂ ਦੇ ਨਾਲ ਜਿਹੜਾ ਉਹਨਾਂ ਨੂੰ ਵਰਾ ਲੋਗੇ ਜਾਂ ਉਹਨਾਂ ਨੂੰ ਫਸਾ ਲੋਗੇ, ਇਹ ਹੋਣ ਵਾਲਾ ਨਹੀਂ ਹੈ। ਸੋ ਮੈਂ ਸਮਝਦਾ ਵੀ ਇਹ ਹੁੰਦਾ ਜਦੋਂ ਕੋਈ ਵੀ ਸੱਚ ਨੂੰ ਭਾਲਣਾ ਚਾਹੁੰਦਾ ਹੈ ਤੇ ਕ੍ਰਾਈਟੇਰੀਆ ਸੱਚ ਦਾ ਹੁੰਦਾ ਉਹਦੇ ਪੱਲੇ, ਤੇ ਉਹ ਇਸੇ ਕਨਕਲੂਜਨ ਤੇ ਪਹੁੰਚੇਗਾ ਜਿਹੜਾ ਮਿਸਟਰ ਮੈਨਨ ਨੇ ਕੱਢਿਆ ਇਸ ਲਿਖਤ ਜੀ। ਸੋ ਨਾਈਸ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਇੱਥੇ ਲੈਣੇ ਬ੍ਰੇਕ। ਵਿਊਅਰਸ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਹੀ ਬਣੇ ਰਹਿਣਾ, ਮਿਲਦੇ ਹਾਂ ਆਫਟਰ ਦਿਸ ਸ਼ਾਰਟ ਬ੍ਰੇਕ।